ਆਓ ਆਪ 30000 ਤੇ ਰੱਖਿਓ ਇੱਥੇ ਹੀ ਐਸੇ ਸੇਬ ਤੇ ਹੀ ਬਸ ਅੱਪੜ ਗਏ ਹੋ ਤੁਸੀਂ ਪੈਟਰੋਲ ਬੰਦ ਜੀ ਮੈਂ ਲਾਉਣਾ ਪੂਰੀ ਆਈ ਵਿੱਚ ਕਿਧਰੇ ਯਾਰ ਨਾ ਹੋਈ ਮਾਰੀ ਸਾਹਿਬ ਉੱਤੇ ਵੇਖਿਓ ਜ਼ਰਾ ਉਹ ਤਾਰਾਂ ਦੇ ਉੱਤੇ ਦੇਖੋ ਕੈਮਰੇ 'ਚ ਆਂਦਾ ਹੀ ਨਹੀਂ ਪਿਆ ਮੋਟਰਸਾਈਕਲ ਪਰਾਂ ਕਰੋ ਜੀ ਓਏ ਇਹਨਾਂ ਨੇ ਬਗੈਰ ਮੋਟਰਸਾਈਕਲ ਪਰਾਂ ਕੀਤੀਆਂ ਆਈਆਂ ਨਹੀਂ ਨਹੀਂ ਪਰਾਂ ਕਰੋ ਯਾਰ ਓਏ ਕੀ ਚੀਜ਼ ਦਾ ਉਹ ਠਹਿਰ ਜੋ ਯਾਰ ਕੰਮ ਬੜਾ ਖਰਾਬ ਹੋਇਆ ਇੱਕ ਨੂੰ ਫੜ ਕੇ ਚਲ ਫੋਨ ਕੱਢੋ ਅਸੀਂ ਲੋਕ ਬੱਚੀ ਸੀ ਉਹ ਸਿਗੜ ਕੋ ਬਚਾ ਪਿਤੂਰੀ ਪਾਏ ਪਿੱਛੇ ਜਾਪੋ ਯਾਰ ਆਫਰੀਨ ਸਿਗੜ ਕੋ ਬਹੁਤਾ ਇੱਧਰ ਬਹੁਤਾ ਡੂੰਗਾ ਸੀ ਯਾਰ ਅੱਛਾ ਸੱਜੇ ਹੱਥ ਰਹੀਓ ਬਹੁਤਾ ਵੀ ਨਹੀਂ ਅਹੇ ਤਾਂ ਸਿੱਧੇ ਹੀ ਮੋਟਰਸਾਈਕਲ ਤੇ ਸਿੱਧੇ ਆ ਜਾਓ ਓ ਯਾਰ ਅੱਗੇ ਫੇਰ ਉਹੀ ਰੋਣਾ ਲੈ ਚੌਥੋਂ ਵੀ ਮੈਨੂੰ ਦੋਵੇਂ ਕੱਢਣੀਆਂ ਪੈਣੀਆਂ ਯਾ ਉਹ ਫੜ ਗਿਆ ਓਹ ਹੋਇਆ ਦੇਖੋ ਆਰਾਮ ਨਾਲ ਲੰਘ ਜਾਣੀ ਪਹਿਲਾਂ ਹੋ ਗਈ ਗੱਡੀ ਜਰਾ ਲੰਘਾਈ ਫੇਰ ਭਾਰੀ ਮੌਲਵੀ ਸਾਹਿਬ ਚਲਾ ਕੇ ਆਇਓ ਚਲਾ ਕੇ ਜਾਣਾ ਓਏ ਅੱਛਾ ਉਹ ਤਾਂ ਬਾਹਰ ਨੇ ਖੋਲ ਲਿਆ ਮੈਂ ਹੱਥ ਬਾਹਰ ਰੱਖਿਆ ਉਹਨਾਂ ਨੂੰ ਕੱਢ ਲੈਂਦੇ ਹੋ ਫਿਰ ਉਹ ਇਹਨਾਂ ਨੂੰ ਪਤਾ ਦੋ ਲਗਾਣੀਆਂ ਭਾਰੀ ਇੱਕ ਤੇ ਆ ਗਈ ਹੈ ਕਿਧਰੇ ਨਹੀਂ ਜਾਂਦੀ ਆਂਦੇ ਆਂਦੇ ਤੂੰ ਅੜ ਗਿਆ ਮੈਂ ਤੁਹਾਨੂੰ ਵੀ ਕਿਹਾ ਇਹਦਾ ਪੈਟਰੋਲ ਖੋਲ ਲੋ ਘੰਟੇ ਦਾ ਕਿਆ ਸੀ ਸੈਦਪੁਰ ਵਾਲਾ ਰਸਤਾ ਸਹੀ ਹੈ ਮੈਂ ਥੋੜਾ ਰਸਤਾ ਬਣਾਉਣਾ ਵਾ ਚਾਚਾ ਜੀ ਜਦੋਂ ਇੱਥੇ ਦਰਿਆ ਚੜਦਾ ਤੇ